हाँ जी पुत्रों, मैं कोच जगशीर सिंह द कमर्स कोच इंस्टीट्यूट 100 फीट रोड बठिंडा। आज आप प्लस वन क्लास दे अकाउंटेंसी सब्जेक्ट का सब तो डिफिकल्ट ते सब तो इंपॉर्टेंट टॉपिक कवर करांगे। नाम है रेक्टिफिकेशन ऑफ एरर। मैं पहले ही क्लीयर कर दिया कि जिन्नी देर तक थोड़े बेसिक क्लीयर नहीं है ये चैप्टर नहीं तुसी कर सकते। बेसिक्स दे विच की है, जर्नल दी एंट्री पौनी, जर्नल दी एंट्री तो लैदर च पोस्टिंग, लैदर नू टोटल करना, बैलेंस कढ़ना, बैलेंस कढ़ के ट्रायल दे विच लेके जाना, जां जर्नल प्रोपर बनाउणा, उहदे नाल सबसिडरीज बनाउणियां, उहनां तो लैदर दे विच पोस्टिंग, लैदर टोटल ते बैलेंस कढ़ना ते बैलेंस नू ट्रायल दे विच लेके जाना। जिन्नी देर तक ये बेसिक्स थोड़े परफेक्ट नहीं है, एक तो होंगे कि सभी को आता है, एक होंगे परफेक्शन के कॉपी ते करन दी लोड़ नहीं, माइंड दे विच प्रोसेस घूमनी चाहिए। तो जे तुसी जर्नल तो लैदर, लैदर तो ट्रायल, या सबसिडरी तो लैदर, लैदर तो ट्रायल माइंड दे विच घुमा सकते हो बिना किते, फिर ही तुसी ये चैप्टर कर पाओगे। उन्नी देर तक ये चैप्टर नहीं थोथों होगा। फिर चाहे तुसी कबीर सिंह वांगू रौला पाई जाओ, रेक्टिफिकेशन रेक्टिफिकेशन प्रीतिक प्रीतिक, ओदे नाल कुछ नहीं बटिया जाना। मैं एग्जाम्पल लेके चलदा बेटे, मान लो कि मैं वर्ल्ड फेमस डॉक्टर है, दुनिया दे विच ऐसी कोई बीमारी नहीं जिहदा मैं इलाज ना कीता होवे। तुसी मेरे कोले पेशेंट लेके आ रहे हो, थोड़ा पेशेंट इहो जिहा है जिहदा दिल ही है नहीं, तां तुसी थ्री इडियट फिल्म वांगू ए चटर इत्थे इत्थे जिन्ना मर्जी रौला पाई लो भी डॉक्टर साहब इत्थे इत्थे इंजेक्शन ला दो जी ते साडा मरीज ठीक कर दियो, तां जोर ला लो, थोड़ा मरीज कदे भी स्पाइडरमैन नहीं बन सकता। ਤਾਂ ਮੈਂ ਦਿਲ ਤੋਂ ਬਿਨਾਂ ਪੇਸ਼ੈਂਟ ਦੀ ਗੱਲ ਕੀਤੀ। ਤਾਂ ਜੇ ਤੁਹਾਡੇ ਕੋਲ ਜਰਨਲ ਨਹੀਂ ਹੈ, ਜਰਨਲ ਤੋਂ ਲੈਦਰ ਨਹੀਂ ਆਉਂਦਾ ਤੇ ਲੈਦਰ ਤੋਂ ਟ੍ਰਾਇਲ ਨਹੀਂ ਆਉਂਦਾ, ਤਾਂ ਜਿਹੜਾ ਜਰਨਲ ਹੈ ਪੁੱਤਰੋ ਅਕਾਊਂਟੈਂਸੀ ਦੇ ਵਿੱਚ ਉਹਨੂੰ ਅਕਾਊਂਟ ਦਾ ਦਿਲ ਮੰਨਿਆ ਜਾਂਦਾ। ਤੇ ਜੇ ਤੁਹਾਡੇ ਕੋਲ ਇਹੀ ਨਹੀਂ ਹੈ ਤਾਂ ਤੁਸੀਂ ਕੁਛ ਨਹੀਂ ਕਰ ਪਾਓਗੇ। ਤੁਹਾਡਾ ਸਬਜੈਕਟ ਇੱਕ ਡੈਡ ਬੋਡੀ ਦੀ ਤਰ੍ਹਾਂ ਹੈ। ਤਾਂ ਸਭ ਤੋਂ ਪਹਿਲਾਂ ਬੇਸਿਕ ਕਲੀਅਰ ਕਰੋ, ਜਰਨਲ ਨੂੰ ਪਰਫੈਕਟ ਕਰੋ, ਲੈਦਰ ਨੂੰ ਪਰਫੈਕਟ ਕਰੋ ਤੇ ਆਪਦੇ ਇਸ ਅਕਾਊਂਟਸ ਸਬਜੈਕਟ ਦੀ ਬੋਡੀ ਦੇ ਵਿੱਚ ਦਿਲ ਪਾਓ, ਫਿਰ ਜਾ ਕੇ ਤੁਸੀਂ ਇਹ ਚੈਪਟਰ ਕਰ ਪਾਓਗੇ। ਨਾਮ ਹੈ ਰੈਕਟੀਫਿਕੇਸ਼ਨ ਆਫ ਐਰਰ। ਤਾਂ ਚਲੋ ਚੈਪਟਰ ਸਟਾਰਟ ਕਰੀਏ। ਨਾਮ ਹੈ ਰੈਕਟੀਫਿਕੇਸ਼ਨ ਆਫ ਐਰਰ। एरर का मतलब है गलती, रेक्टिफिकेशन का मतलब है उन्हें सुधारना। तो यह चैप्टर साढ़े द्वारा कीतियां गई गलतियां सुधारन दे रिलेटड है, उन्हें सही करन दे रिलेटड है। स्टूडेंट कहता है कोच मैं तो जी बहुत एक्सपर्ट हाँ, 100 out of 100 आते हैं हर बार, मैं तो नहीं जी कोई गलती करता। तो बेटा जी आप इंसान गलतियां के पुतले हाँ, ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਗਲਤੀਆਂ ਕਰਦੇ ਹਾਂ ਤੇ ਅਕਾਊਂਟ ਬਣਾਉਣ ਦੇ ਸਮੇਂ ਵੀ ਸਾਥੋਂ ਗਲਤੀਆਂ ਹੋ ਜਾਂਦੀਆਂ। ਗਲਤੀ ਹੋਣ ਦੀ ਸੰਭਾਵਨਾ ਹਰ ਟਾਈਮ ਬਣੀ ਰਹਿੰਦੀ ਹੈ। ਤਾਂ ਬੱਚਾ ਕਹਿੰਦਾ ਕਿ ਕੋਚ ਮੈਂ ਤਾਂ ਨਹੀਂ ਜੀ ਕੋਈ ਗਲਤੀ ਕਰਦਾ। ਤਾਂ ਪੁੱਤਰ ਠੀਕ ਹੈ, ਹੋ ਸਕਦਾ ਕਿ ਤੁਸੀਂ ਅਕਾਊਂਟਸ ਦੇ ਵਿੱਚ ਪਰਫੈਕਟ ਹੋਵੋ, ਪਰ ਜ਼ਿੰਦਗੀ ਦੇ ਵਿੱਚ ਤਾਂ ਕਦੇ ਨਾ ਕਦੇ ਕੋਈ ਗਲਤੀ ਹੋ ਜਾਂਦੀ ਹੈ ਤੇ ਤੁਸੀਂ ਤਾਂ ਉਹੀ ਗਲਤੀ ਕਰੋਗੇ ਜੋ ਮੈਂ ਕੀਤੀ। ਕੋਚ ਇਹੋ ਜਿਹੀ ਕਿਹੜੀ ਹੈ? ਤਾਂ ਕਾਕਾ ਜੀ ਵਿਆਹ ਤਾਂ ਕਰਾਉਂਗੇ। ਤਾਂ ਇਹ ਚੈਪਟਰ ਸਾਡੀ ਜ਼ਿੰਦਗੀ ਦੇ ਵਿੱਚ ਹੋਣ ਵਾਲੀਆਂ ਗਲਤੀਆਂ ਦੇ ਰਿਲੇਟਡ ਨਹੀਂ ਹੈ। ਇਹ ਚੈਪਟਰ ਹੈ ਅਕਾਊਂਟਸ ਬਣਾਉਣ ਦੇ ਸਮੇਂ ਸਾਥੋਂ ਜੋ ਗਲਤੀਆਂ ਹੋਈਆਂ ਉਹਨਾਂ ਨੂੰ ਸੁਧਾਰਨ ਦੇ ਰਿਲੇਟਡ, ਉਹਨਾਂ ਨੂੰ ਸਹੀ ਕਰਨ ਦੇ ਰਿਲੇਟਡ। ਤਾਂ ਇਸ ਚੈਪਟਰ ਨੂੰ ਮੈਂ 4 ਪਾਰਟਸ ਦੇ ਵਿੱਚ ਕੰਪਲੀਟ ਕਰਵਾਉਂਗਾ। ਪਹਿਲਾ ਪਾਰਟ ਥਿਊਰੀ ਦਾ ਇੱਕ ਛੋਟਾ ਜਿਹਾ ਕੁਐਸਚਨ ਹੈ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਬਟ ਅੱਜ
मैं इनू समा नहीं दे पाऊ। अज जो मेरा टारगेट है मैं वीडियो नू छोटी तो छोटी बनानी है ते बच्चियां नू परफेक्ट नॉलेज देनी है। सो मैं इस थ्यूरी दे क्वेश्चन नू ज्यादा समा अज नहीं देऊंगा। फिर कदे कोई लोंग वीडियो इस चैप्टर ते बनाई गई तो इस थ्यूरी दे क्वेश्चन नू भी विद एग्जाम्पल परफेक्टली करवावांगे। तो पहले पार्ट दे विच थ्यूरी दा एक छोटा जिहा क्वेश्चन करवावांगे, दूजे पार्ट दे विच आपां तुहानूं एरर नू पहचानना सिखावांगे जो इस चैप्टर दा 90% पार्ट है। मेरे हिसाब नाल जिहड़े बच्चे नू एरर पहचाननी आ गई 90% उहदा चैप्टर उहदा क्वेश्चन ओके हो गया। तीजे पार्ट दे विच पहचानी गई एरर नू ट्रीट करना सिखावांगे, सही करना सिखावांगे। ते चौथे पार्ट दे विच कुछ एग्जाम्पलां लैके इस चैप्टर दी प्रैक्टिस करवावांगे। पहला पार्ट करन लगे हैं चैप्टर दा, ते पहले पार्ट दे विच तुहानूं थ्यूरी दा एक क्वेश्चन कराया जांदा टाइप ऑफ एरर्स, जो अकाउंट बनाउण दे समय असीं गलतियां करदे हैं उहनां दे किन्ने टाइप है, एरर किन्ने तरह दीआं हुंदीआं। बहुत इंपॉर्टेंट क्वेश्चन है, बहुत फोकस किया जाना चाहिए इस क्वेश्चन ते, बहुत टाइम दिता जाना चाहिए इस क्वेश्चन नू, पर मैं नहीं दिंदा। मेरा टीचिंग करन दा आपदा स्टाइल है ते मेरे एक्सपीरियंस के मुताबिक जो सैकेंड पार्ट मैं थोनू करवाऊंगा जे तुसी ओ सैकेंड पार्ट दे विच परफेक्ट हो तो फस्ट पार्ट ऑटोमैटिकली स्ट्रोंग हो जाऊगा। हाँ, फस्ट पार्ट की थोड़ी जी नॉलेज थोनू होनी जरूरी है, उही आपां करन जा रहे। तो टाइप ऑफ एरर, एरर किन्ने तरह दीआं होंदीआं बेटे, साडे अकाउंट दे विच एरर्स नू चार कैटागरीज दे विच डिवाइड किया गया है। एरर ऑफ कमीशन, एरर ऑफ कमीशन, एरर ऑफ प्रिंसिपल ते कंपनसेटिंग एरर। आओ एक एक दो दो लाइन्स दे विच इन्हां दा मतलब समझी। एरर ऑफ कमीशन दा मतलब है भुल गए, एरर ऑफ कमीशन दा मतलब है भुल गए, जां तां पूरी एंट्री ही भुल गए ते जां फिर उहदा इक पार्ट भुल गए। दूसरा, एरर ऑफ कमीशन अमाउंट गलत हो गया, अमाउंट गलत हो गया, जर्नल दे विच लैजर दे विच किते भी अमाउंट गलत हो गया। तीसरी एरर है एरर ऑफ प्रिंसिपल, जो बेसिक प्रिंसिपल बने हैं अकाउंटिंग दे उन्ना प्रिंसिपल्स नू फॉलो नहीं किया गया, जिमें के करना सी परचेज अकाउंट डेबिट, करता मशीनरी अकाउंट डेबिट, तो इस तरह की एरर नू एरर ऑफ प्रिंसिपल बोलिया जाता है। ते फोर्थ है कंपनसेटिंग एरर, कंपनसेटिंग एरर दे विच एक गलती हुई फिर दूजी गलती हुई, ते दोनों गलतियां नू जदों मिला के देखिया जावे तो ओवरऑल इफेक्ट जीरो सी। ध्यान रखियो ओवरऑल इफेक्ट जीरो हुंदा मतलब ये नहीं है भी गलती नहीं हुई, गलती हुई है एक तो वध हुई है, पर उन्हां गलतियां दा ओवरऑल इफेक्ट सी जिहड़ा ओह जीरो हो गया। इस एरर नू एग्जाम्पल नाल समझदे हां। मन लो असी बैंक अकाउंट डेबिट करना सी 1000 रुपीस ते मशीनरी अकाउंट डेबिट करना सी 5000 रुपीस, पर असी गलती नाल बैंक अकाउंट डेबिट कर बैठे 200 रुपीस ते मशीनरी अकाउंट डेबिट कर बैठे 5800 रुपीस। तो हुण देखो टोटल डेबिट करना सी असी 6000 ते टोटल डेबिट 6000 ही होया है, तो दो इहो जिहियां गलतियां हो गईयां जिन्हां दी वजह नाल ओवरऑल इफेक्ट जीरो हो गया। 6000 डेबिट होना सी ते 6000 ही डेबिट होया है, बट मिस्टेक हुई है। इस तरह दीयां मिस्टेक्स नू एरर नू कंपनसेटिंग एरर्स बोलिया जांदा है। तो यह
ਸੀ ਸਾਡੇ ਚੈਪਟਰ ਦਾ। ਤਾਂ ਚਲੋ ਪੁੱਤਰੋ ਇਸ ਚੈਪਟਰ ਦਾ ਅਸਲੀ ਪਾਰਟ ਸਟਾਰਟ ਕਰੀਏ ਜਿਹਨੂੰ ਮੈਂ ਬੋਲਿਆ ਪਾਰਟ ਨੰਬਰ 2। ਤਾਂ ਇਸ ਤੋਂ ਪਹਿਲਾਂ ਦੀ ਜੋ ਵੀਡੀਓ ਸੀ ਉਹ ਇੰਟਰੋਡਕਟਰੀ ਸੀ। ਜਦੋਂ ਤੁਸੀਂ ਕੁਐਸਚਨ ਸਟਾਰਟ ਕਰੋਗੇ ਚਾਹੇ ਐਗਜ਼ਾਮ ਦੇ ਵਿੱਚ ਚਾਹੇ ਆਪਦੇ ਘਰੇ, ਤਾਂ ਤੁਹਾਡਾ ਕੁਐਸਚਨ ਇੱਥੋਂ ਸਟਾਰਟ ਹੋਏਗਾ ਵੀਡੀਓ ਦੇ ਇਸ ਪਾਰਟ ਤੋਂ। ਤਾਂ ਹੁਣ ਤੱਕ ਜੋ ਕਰਾਇਆ ਉਹਨੂੰ ਸਾਈਡ 'ਤੇ ਕਰ ਦਿਓ ਅਤੇ ਅਸਲ ਦੇ ਵਿੱਚ ਇਹ ਮੰਨ ਕੇ ਚੱਲੋ ਕਿ ਵੀਡੀਓ ਇੱਥੋਂ ਸਟਾਰਟ ਹੋਣ ਜਾ ਰਹੀ ਹੈ। ਤਾਂ ਬੇਟਾ ਆਪਣੇ ਸਿਲੇਬਸ ਦੇ ਵਿੱਚ ਐਰਰ ਸਾਨੂੰ ਦਿੱਤੀਆਂ ਹੋਣਗੀਆਂ ਕੁਐਸਚਨ ਦੇ ਵਿੱਚ, ਸਟੇਟਮੈਂਟਸ ਦਿੱਤੀਆਂ ਹੋਣਗੀਆਂ ਕਿਸੇ ਕੁਐਸਚਨ 'ਚ 3, ਕਿਸੇ ਕੁਐਸਚਨ 'ਚ 4। ਤਾਂ ਉਹ ਸਟੇਟਮੈਂਟਸ ਐਕਚੁਅਲ ਦੇ ਵਿੱਚ ਐਰਰ ਹੁੰਦੀਆਂ, ਤਾਂ ਸਾਨੂੰ ਐਰਰ ਲੱਭਣੀਆਂ ਨਹੀਂ ਪੈਂਦੀਆਂ, ਐਰਰ ਸਾਨੂੰ ਕੁਐਸਚਨ ਦੇ ਵਿੱਚ ਆਲਰੇਡੀ ਦਿੱਤੀਆਂ ਹੋਣਗੀਆਂ। ਅਤੇ ਜਦੋਂ ਹੀ ਤੁਸੀਂ ਕੁਐਸਚਨ ਸਟਾਰਟ ਕਰੋਗੇ ਪੜ੍ਹਨਾ, ਮੰਨ ਲਓ 4 ਸਟੇਟਮੈਂਟਾਂ ਦਿੱਤੀਆਂ ਕੁਐਸਚਨ ਦੇ ਵਿੱਚ, 4 ਐਰਰ ਦਿੱਤੀਆਂ, ਜਦੋਂ ਹੀ ਪਹਿਲੀ ਐਰਰ ਪੜ੍ਹੀ, ਪਹਿਲੀ ਸਟੇਟਮੈਂਟ ਪੜ੍ਹੀ, ਤਾਂ ਪਹਿਲਾ ਅਤੇ ਸਭ ਤੋਂ ਇੰਪੋਰਟੈਂਟ ਸਟੈਪ ਤੁਸੀਂ ਕੀ ਚੱਕਣਾ ਹੈ, ਤੁਸੀਂ ਇਹ ਪਹਿਚਾਨਣਾ ਵੀ ਉਹ ਐਰਰ 1-sided ਐਰਰ ਹੈ ਕਿ 2-sided ਐਰਰ। ਜਦੋਂ ਹੀ ਤੁਸੀਂ ਕੁਐਸਚਨ ਸਟਾਰਟ ਕਰੋਗੇ, ਪਹਿਲੀ ਸਟੇਟਮੈਂਟ ਪੜ੍ਹੋਗੇ, ਤਾਂ ਸਭ ਤੋਂ ਪਹਿਲਾ ਸਟੈਪ ਤੁਸੀਂ ਕੀ ਚੱਕਣਾ, ਤੁਸੀਂ ਇਹ ਪਹਿਚਾਨਣਾ ਕਿ ਇਹ ਐਰਰ 1-sided ਐਰਰ ਹੈ ਜਾਂ 2-sided ਐਰਰ। ਤੇ ਜੇ ਤੁਸੀਂ ਕਿਤੇ ਉਹ ਸਟੇਟਮੈਂਟ ਉਸ ਐਰਰ ਨੂੰ ਪਹਿਚਾਣ ਗਏ ਕਿ ਉਹ 1-sided ਹੈ ਕਿ 2-sided ਹੈ, ਆਲਮੋਸਟ ਤੁਹਾਡੀ ਉਹ ਐਰਰ ਓਕੇ ਹੋ ਗਈ। ਸੋ ਇਹ ਸਭ ਤੋਂ ਇੰਪੋਰਟੈਂਟ ਪਾਰਟ ਹੈ ਕੁਐਸਚਨ ਦਾ, ਚੈਪਟਰ ਦਾ, ਕਿ ਐਰਰ ਨੂੰ ਪਹਿਚਾਨਣਾ ਕਿ ਉਹ 1-sided ਹੈ ਕਿ 2-sided ਐਰਰ। ਤੇ ਆਓ 1-sided ਐਰਰ ਕਿਹੜੀ ਹੁੰਦੀ ਹੈ ਤੇ 2-sided ਐਰਰ ਕਿਹੜੀ ਹੁੰਦੀ ਹੈ ਇਹਦੇ ਬਾਰੇ ਆਪਾਂ ਜਾਣੀਏ। 1-sided ਐਰਰ ਸਟਾਰਟ ਕਰਦੇ ਹਾਂ। ਤਾਂ 1-sided ਐਰਰ ਕਿਹੜੀਆਂ ਐਰਰਸ ਨੂੰ ਬੋਲਦੇ ਹੈ, ਉਹ ਐਰਰ ਜਿੰਨਾ ਦੀ ਵਜ੍ਹਾ ਨਾਲ ਸਾਡਾ ਟ੍ਰਾਇਲ ਬੈਲੈਂਸ ਅਫੈਕਟ ਹੋਵੇ। ਅਫੈਕਟ ਹੋਣ ਦਾ ਮਤਲਬ ਹੈ ਮੈਚ ਨਾ ਹੋਵੇ। ਇਸ ਲੈਕਚਰ ਦੀ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਜੇ ਤੁਹਾਨੂੰ ਜਨਰਲ ਲੈਦਰ ਸਬਸਿਡਰੀ ਟ੍ਰਾਇਲ ਬੈਲੈਂਸ ਦੀ ਨੌਲੇਜ ਨਹੀਂ ਹੈ ਪਰਫੈਕਟਲੀ, ਤਾਂ ਨਾ ਇਹ ਵੀਡੀਓ ਸਮਝ ਆਵੇ ਅਤੇ ਨਾ ਇਹ ਚੈਪਟਰ ਤੁਹਾਨੂੰ ਹੋਵੇ। ਤਾਂ ਮੈਂ ਅਜ਼ਿਊਮ ਕਰਕੇ ਚੱਲਿਆ ਵੀ ਇਹਨਾਂ ਦੀ ਨੌਲੇਜ ਤੁਹਾਨੂੰ ਪਰਫੈਕਟਲੀ। ਤਾਂ ਜਦੋਂ ਅਸੀਂ ਜਨਰਲ ਬਣਾਉਣੇ ਹੈ ਜਾਂ ਜਨਰਲ ਪ੍ਰੋਪਰ ਵਿਦ ਸਬਸਿਡਰੀਜ਼ ਬਣਾਉਣੇ ਹੈ, ਉਹਨਾਂ ਐਂਟਰੀਜ਼ ਨੂੰ ਅਸੀਂ ਲੈਦਰ 'ਚ ਪਾਸ ਕਰਦੇ ਹਾਂ ਅਤੇ ਲੈਦਰ ਤੋਂ ਟ੍ਰਾਇਲ ਬੈਲੈਂਸ ਬਣਾਉਂਦੇ ਹਾਂ, ਤਾਂ ਸਾਡਾ ਟ੍ਰਾਇਲ ਬੈਲੈਂਸ ਮੈਚ ਹੁੰਦਾ। ਡੈਬਿਟ ਅਮਾਊਂਟ ਦਾ ਟੋਟਲ ਹਮੇਸ਼ਾ ਕ੍ਰੈਡਿਟ ਅਮਾਊਂਟ ਦੇ ਬਰਾਬਰ ਹੁੰਦਾ। ਬਟ ਜੇ ਇਹ ਨਾ ਹੋਵੇ ਤਾਂ ਮਤਲਬ ਕੋਈ ਗਲਤੀ ਹੋ ਗਈ ਅਤੇ ਉਸ ਗਲਤੀ ਨੂੰ 1-sided ਐਰਰ ਬੋਲਿਆ ਜਾਂਦਾ ਹੈ। ਆਓ ਐਗਜ਼ਾਮਪਲ ਨਾਲ ਸਮਝੀਏ ਕਿ ਮੈਂ ਕੀ ਕਹਿਣਾ ਚਾਹੁੰਦਾ। ਤਾਂ ਇੱਕ ਐਂਟਰੀ ਲੈਣੀ ਹੈ ਬੇਟੇ ਕਿ ਸੇਲ ਹੋਈ ਸੀ ਕੈਸ਼, ਤਾਂ ਜਰਨਲ ਦੀ ਐਂਟਰੀ ਕੀ ਪਾਵਾਂਗੇ ਅਸੀਂ, ਕੈਸ਼ ਅਕਾਊਂਟ ਡੈਬਿਟ ਟੂ ਸੇਲ ਅਕਾਊਂਟ, ਇਹ ਜਰਨਲ ਦੀ ਐਂਟਰੀ ਪੈ ਗਈ। ਜਰਨਲ ਤੋਂ ਅਸੀਂ ਪੋਸਟਿੰਗ ਕਰਾਂਗੇ ਲੈਦਰ ਦੇ ਵਿੱਚ। ਮੈਂ ਸਿੰਪਲੀ ਬਣਾਏ ਹੈ, ਤੁਸੀਂ ਆਖੋ ਵੀ ਸਾਰਾ ਪਰਫੋਰਮਾ ਪੂਰਾ ਨਹੀਂ ਬਣਾਇਆ, ਮੈਂ ਰੈਕਟੀਫਿਕੇਸ਼ਨ ਐਰਰ ਸਮਝਾ ਰਿਹਾ, ਜਰਨਲ ਲੈਦਰ ਨਹੀਂ ਬਣਾਉਣਾ ਦੱਸ ਰਿਹਾ। ਸੋ ਮੇਰਾ ਫੋਕਸ ਸਿਰਫ ਇਸ ਚੈਪਟਰ 'ਤੇ, ਸਿਰਫ ਇਸ ਕੰਸੈਪਟ 'ਤੇ ਰਹੂਗਾ, ਬਾਕੀ ਚੀਜ਼ਾਂ 'ਤੇ ਨਹੀਂ। ਤਾਂ ਆਪਾਂ ਜਰਨਲ ਦੀ ਐਂਟਰੀ ਪਾਈ ਕੈਸ਼ ਟੂ ਸੇਲ, ਜਰਨਲ ਦੀ ਐਂਟਰੀ ਤੋਂ ਪੋਸਟਿੰਗ ਹੋਊਗੀ ਲੈਦਰ ਦੇ ਵਿੱਚ, ਇੱਕ ਲੈਦਰ ਸੇਲ ਅਕਾਊਂਟ, ਇੱਕ ਕੈਸ਼ ਅਕਾਊਂਟ। ਸੇਲ ਅਕਾਊਂਟ ਦੇ ਕ੍ਰੈਡਿਟ ਵਾਲੇ ਪਾਸੇ ਬਾਏ ਕੈਸ਼ ਅਕਾਊਂਟ ਤੇ ਕੈਸ਼ ਅਕਾਊਂਟ ਦੇ ਲੈਦਰ ਦੇ ਡੈਬਿਟ ਵਾਲੇ ਪਾਸੇ ਟੂ ਸੇਲ ਅਕਾਊਂਟ। ਇਹਨਾਂ ਲੈਦਰਾਂ ਤੋਂ ਫਿਰ ਅਸੀਂ ਬੈਲੈਂਸ ਕੱਢ ਕੇ ਲੈ ਕੇ ਜਾਵਾਂਗੇ ਟ੍ਰਾਇਲ ਬੈਲੈਂਸ ਦੇ ਵਿੱਚ। ਤਾਂ ਜੇ ਕੈਸ਼ ਅਕਾਊਂਟ ਦਾ ਬੈਲੈਂਸ ਕੱਢੀਏ ਤਾਂ ਡੈਬਿਟ ਬੈਲੈਂਸ ਆਊਗਾ 5,000 ਰੁਪੀਸ, ਤੇ ਸੇਲ ਅਕਾਊਂਟ ਦੇ ਲੈਦਰ ਦਾ ਬੈਲੈਂਸ ਕੱਢੀਏ ਤਾਂ ਕ੍ਰੈਡਿਟ ਬੈਲੈਂਸ ਆਊਗਾ 5,000 ਰੁਪੀਸ।
ਇਹਨਾਂ ਬੈਲੈਂਸ ਨੂੰ ਕੈਰੀ ਕਰਕੇ ਅਸੀਂ ਟ੍ਰਾਇਲ ਦੇ ਵਿੱਚ ਪਾਇਆ ਤਾਂ ਟ੍ਰਾਇਲ ਡੈਬਿਟ ਹੋ ਗਿਆ 5000, ਕ੍ਰੈਡਿਟ ਹੋ ਗਿਆ 5000, ਟ੍ਰਾਇਲ ਦਾ ਟੋਟਲ ਮੈਚ ਕਰ ਗਿਆ। ਇਹ ਸਾਡਾ ਪ੍ਰੋਸੀਜਰ ਹੈ ਜਨਰਲ ਲੈਜ਼ਰ ਤੇ ਟ੍ਰਾਇਲ ਦਾ। ਹੁਣ ਕੋਈ ਗਲਤੀ ਹੋ ਗਈ ਤੇ ਕਿਸ ਤਰ੍ਹਾਂ ਦੀ ਗਲਤੀ, ਆਓ ਦੇਖੀਏ। ਤਾਂ ਜਨਰਲ ਦੀ ਐਂਟਰੀ ਸਹੀ ਪਾਈ ਸੀ, ਪਰ ਜਦੋਂ ਜਨਰਲ ਤੋਂ ਪੋਸਟਿੰਗ ਕਰਨ ਲੱਗੇ ਲੈਦਰ ਅਕਾਊਂਟਸ ਦੇ ਵਿੱਚ, ਤਾਂ ਮੈਥੋਂ ਸੇਲ ਅਕਾਊਂਟ 5000 ਦੀ ਥਾਂ ਤੇ 10000 ਪੈ ਗਿਆ। ਜਦੋਂ ਲੈਦਰਾਂ ਨੂੰ ਬੈਲੈਂਸ ਕੀਤਾ ਜਾਊਗਾ ਤੇ ਬੈਲੈਂਸ ਕੱਢਿਆ ਜਾਊਗਾ, ਤਾਂ ਉਸ ਬੈਲੈਂਸ ਨੂੰ ਟ੍ਰਾਇਲ ਬੈਲੈਂਸ ਦੇ ਵਿੱਚ ਟ੍ਰਾਂਸਫਰ ਕੀਤਾ ਜਾਊਗਾ। ਤਾਂ ਜਦੋਂ ਅਸੀਂ ਕੈਸ਼ ਦੇ ਲੈਦਰ ਦਾ ਬੈਲੈਂਸ ਕੱਢਾਂਗੇ ਤਾਂ ਡੈਬਿਟ ਬੈਲੈਂਸ ਆਊ 5000 ਤੇ ਟ੍ਰਾਇਲ ਦੇ ਵਿੱਚ ਕੈਸ਼ ਅਕਾਊਂਟ 5000 ਡੈਬਿਟ ਬੈਲੈਂਸ ਪਾ ਦਿੱਤਾ ਜਾਊਗਾ। ਹੁਣ ਜਦੋਂ ਅਸੀਂ ਸੇਲ ਅਕਾਊਂਟ ਦਾ ਲੈਦਰ ਬੈਲੈਂਸ ਕਰਾਂਗੇ ਤਾਂ ਇਹ ਅਕਾਊਂਟ 10000 ਰੁਪੀਸ ਬੈਲੈਂਸ ਸ਼ੋ ਕਰੂਗਾ ਕ੍ਰੈਡਿਟ। ਤਾਂ ਅਸੀਂ ਇਸ ਬੈਲੈਂਸ ਨੂੰ ਜਦੋਂ ਟ੍ਰਾਇਲ ਬੈਲੈਂਸ ਦੇ ਵਿੱਚ ਲੈ ਕੇ ਜਾਵਾਂਗੇ ਬੇਟੇ, ਤਾਂ ਟ੍ਰਾਇਲ ਬੈਲੈਂਸ ਕ੍ਰੈਡਿਟ ਹੋ ਜਾਏਗਾ 10000 ਰੁਪੀਸ। ਤਾਂ ਟ੍ਰਾਇਲ ਬੈਲੈਂਸ ਡੈਬਿਟ ਹੋਇਆ 5000, ਕ੍ਰੈਡਿਟ ਹੋ ਗਿਆ 10000 ਰੁਪੀਸ। ਤਾਂ ਜਦੋਂ ਟੋਟਲ ਕਰਾਂਗੇ ਤਾਂ ਟ੍ਰਾਇਲ ਬੈਲੈਂਸ ਮਿਸਮੈਚ ਹੋ ਗਿਆ। ਤੇ ਜੇ ਟ੍ਰਾਇਲ ਬੈਲੈਂਸ ਮਿਸਮੈਚ ਹੋ ਜਾਏ ਤਾਂ ਇਸ ਤਰ੍ਹਾਂ ਦੀ ਮਿਸਟੇਕ ਨੂੰ ਵਨ ਸਾਈਡਡ ਐਰਰ ਬੋਲਿਆ ਜਾਂਦਾ ਹੈ। ਤਾਂ ਜਦੋਂ ਹੀ ਤੁਸੀਂ ਸਟੇਟਮੈਂਟ ਪੜੋਗੇ, ਐਰਰ ਪੜੋਗੇ ਕੁਐਸਚਨ ਦੇ ਵਿੱਚ, ਤਾਂ ਤੁਹਾਡੇ ਮਾਈਂਡ ਦੇ ਵਿੱਚ ਜਰਨਲ, ਜਰਨਲ ਤੋਂ ਲੈਦਰ, ਲੈਦਰ ਦਾ ਬੈਲੈਂਸ, ਲੈਦਰ ਤੋਂ ਟ੍ਰਾਇਲ ਬਣਨਾ ਚਾਹੀਦਾ, ਜਾਂ ਜਰਨਲ ਪ੍ਰੋਪਰ ਵਿਦ ਸਬਸਿਡਰੀ, ਸਬਸਿਡਰੀ ਤੋਂ ਲੈਦਰ, ਲੈਦਰ ਤੋਂ ਟ੍ਰਾਇਲ ਬਣਨਾ ਚਾਹੀਦਾ। ਤਾਂ ਸਟੇਟਮੈਂਟ ਪੜ੍ਹਦੇ ਸਾਰ ਬਿਲਕੁਲ ਕਲੈਰਿਟੀ ਨਾਲ ਇਹ ਪ੍ਰੋਸੈਸ ਤੁਹਾਡੇ ਮਾਈਂਡ 'ਚ ਘੁੰਮੂਗਾ, ਫਿਰ ਜਾ ਕੇ ਪਹਿਚਾਨ ਪਾਓਗੇ ਕਿ ਇਹ ਐਰਰ ਵਨ ਸਾਈਡਡ ਹੈ ਕਿ ਟੂ ਸਾਈਡਡ। ਤਾਂ ਪ੍ਰੋਬਲਮ ਰੈਕਟੀਫਿਕੇਸ਼ਨ ਆਫ ਐਰਰ ਦੀ ਨਹੀਂ ਹੁੰਦੀ, ਪ੍ਰੋਬਲਮ ਹੈ ਕਿ ਬੱਚਾ ਇਸ ਜਨਰਲ ਲੈਦਰ ਟ੍ਰਾਇਲ ਨੂੰ ਘੁਮਾਈ ਨਹੀਂ ਪਾ ਰਿਹਾ, ਉਹ ਸੋਚ ਹੀ ਨਹੀਂ ਪਾ ਰਿਹਾ ਵੀ ਪੂਰੀ ਪ੍ਰੋਸੈਸ ਕਿਵੇਂ ਫੋਲੋ ਹੋਈ ਤੇ ਕਿੱਥੇ ਗਲਤੀ ਹੋਈ। ਤਾਂ ਇਹ ਪਹਿਲੇ ਤਰ੍ਹਾਂ ਦੀ ਮਿਸਟੇਕ ਪੂਰੀ ਕਰ ਲਈ ਪੁੱਤ, ਇਹਨੂੰ ਬੋਲਿਆ ਜਾਂਦਾ ਹੈ ਵਨ ਸਾਈਡਡ ਐਰਰ। ਹੁਣ ਆਪਾਂ ਕਰਨ ਜਾ ਰਹੇ ਹਾਂ ਟੂ ਸਾਈਡਡ ਐਰਰ ਕੀ ਹੁੰਦੀ ਹੈ। ਤਾਂ ਟੂ ਸਾਈਡਡ ਐਰਰ ਉਸ ਐਰਰ ਨੂੰ ਬੋਲਿਆ ਜਾਊਗਾ ਜਿਹਦੀ ਵਜ੍ਹਾ ਨਾਲ ਸਾਡਾ ਟ੍ਰਾਇਲ ਬੈਲੈਂਸ ਮਿਸ ਮੈਚ ਨਹੀਂ ਹੁੰਦਾ। ਗਲਤੀ ਤਾਂ ਹੋਈ ਹੈ, ਐਰਰ ਤਾਂ ਹੋਈ ਹੈ, ਪਰ ਸਾਡਾ ਟ੍ਰਾਇਲ ਬੈਲੈਂਸ ਮਿਸ ਮੈਚ ਨਹੀਂ ਹੋਇਆ। ਇਸ ਤਰ੍ਹਾਂ ਦੀ ਐਰਰ ਨੂੰ ਟੂ ਸਾਈਡਡ ਐਰਰ ਬੋਲਿਆ ਜਾਊਗਾ। ਸੇਮ ਐਗਜ਼ਾਮਪਲ ਦੇ ਥਰੂ ਸਮਝਦੇ ਹਾਂ ਵੀ ਟੂ ਸਾਈਡਡ ਐਰਰ ਕਿਹੜੀ ਹੋਊਗੀ। ਤਾਂ ਦੇਖੋ, ਸੇਲ ਕੀਤੀ ਸੀ ਕੈਸ਼ ਦੇ ਵਿੱਚ 5000 ਦੀ, ਜਨਰਲ ਐਂਟਰੀ ਪਾਈ, ਜਨਰਲਾਂ ਤੋਂ ਲੈਦਰ 'ਚ ਗਈ, ਲੈਦਰਾਂ ਦਾ ਬੈਲੈਂਸ ਕੱਢਿਆ, ਬੈਲੈਂਸ ਕੱਢ ਕੇ ਟ੍ਰਾਇਲ 'ਚ ਪਾਇਆ, ਟ੍ਰਾਇਲ ਮੈਚ ਹੋ ਗਿਆ। ਇਹ ਸੀ ਸਹੀ ਪ੍ਰੋਸੀਜਰ। ਹੁਣ ਸਾਥੋਂ ਮਿਸਟੇਕ ਹੋਈ ਕਿ ਅਸੀਂ ਜਨਰਲ ਦੀ ਐਂਟਰੀ ਦੇ ਵਿੱਚ ਹੀ 5000 ਦੀ ਥਾਂ ਤੇ 5 lakh ਪਾਤਾ, 5 lakh ਪਾਤਾ 5000 ਦੀ ਥਾਂ ਤੇ। ਤਾਂ ਗਲਤੀ ਤਾਂ ਹੋਈ ਹੈ, ਗਲਤੀ ਤਾਂ ਹੋਈ ਹੈ ਕਿ ਪਾਉਣਾ ਸੀ 5000, ਪਾਤਾ 5 lakh। ਹੁਣ ਜਦੋਂ ਜਨਰਲ ਤੋਂ ਲੈਦਰਾਂ ਦੇ ਵਿੱਚ ਪੋਸਟਿੰਗ ਕੀਤੀ ਜਾਊਗੀ ਤਾਂ ਇੱਥੇ ਵੀ 5 lakh ਪਊਗਾ ਪੁੱਤ, ਤੇ ਇੱਥੇ ਵੀ 5 lakh ਪਊਗਾ। ਹੁਣ ਲੈਦਰਾਂ ਦਾ ਬੈਲੈਂਸ ਕੱਢਾਂਗੇ ਤੇ ਬੈਲੈਂਸ ਕੱਢ ਕੇ ਲੈ ਕੇ ਜਾਵਾਂਗੇ ਟ੍ਰਾਇਲ ਬੈਲੈਂਸ ਦੇ ਵਿੱਚ, ਤਾਂ ਸਾਡਾ ਕੈਸ਼ ਅਕਾਊਂਟ ਦਾ ਲੈਦਰ 5 lakh ਰੁਪੀਸ ਡੈਬਿਟ ਬੈਲੈਂਸ ਦੇਊ ਤੇ ਸਾਡਾ ਸੇਲ ਅਕਾਊਂਟ ਦਾ ਲੈਦਰ 5 lakh ਰੁਪੀਸ ਕ੍ਰੈਡਿਟ ਬੈਲੈਂਸ ਦੇਊ।
ਦੋਨਾਂ ਲੈਵਲਾਂ ਦਾ ਬੈਲੈਂਸ ਚੱਕ ਕੇ ਜਦੋਂ ਲੈ ਗਏ ਅਸੀਂ ਟ੍ਰਾਇਲ ਅਕਾਊਂਟ ਦੇ ਵਿੱਚ ਤਾਂ ਸਾਡਾ ਜਿਹੜਾ ਟ੍ਰਾਇਲ ਬੈਲੈਂਸ ਹੈ ਬੇਟੇ ਉਹ ਮੈਚ ਹੋ ਜਾਊਗਾ ਟੋਟਲ ਅਮਾਊਂਟ 5 ਲੱਖ ਰੁਪੀਸ ਦੇ ਨਾਲ। ਤਾਂ ਡੈਬਿਟ ਵੀ 5 ਲੱਖ ਹੈ ਤੇ ਕ੍ਰੈਡਿਟ ਵੀ 5 ਲੱਖ ਹੈ, ਸਾਡਾ ਟ੍ਰਾਇਲ ਬੈਲੈਂਸ ਮਿਸ ਮੈਚ ਨਹੀਂ ਹੋਇਆ। ਤਾਂ ਗਲਤੀ ਤਾਂ ਹੋਈ ਪਰ ਇਹੋ ਜਿਹੀ ਕੋਈ ਗਲਤੀ ਹੋ ਗਈ ਜਿਹਦੀ ਵਜ੍ਹਾ ਨਾਲ ਟ੍ਰਾਇਲ ਬੈਲੈਂਸ ਮਿਸ ਮੈਚ ਨਹੀਂ ਹੋਇਆ। ਇਸ ਤਰ੍ਹਾਂ ਦੀ ਗਲਤੀ ਨੂੰ 2-sided ਐਰਰ ਬੋਲਿਆ ਜਾਊਗਾ। ਤਾਂ ਅਗੇਨ ਤੁਹਾਡੇ ਮਾਇੰਡ ਦੇ ਵਿੱਚ ਜਰਨਲ, ਜਰਨਲ ਤੋਂ ਲੈਦਰ, ਲੈਦਰ ਤੋਂ ਟ੍ਰਾਇਲ ਮਿੰਟੋ ਮਿੰਟੀ ਕਲੀਅਰ ਹੋਣਾ ਚਾਹੀਦਾ। ਸਟੇਟਮੈਂਟ ਪੜ੍ਹਦੇ ਸਾਂ ਜਾਂ ਸਬਸਿਡਰੀ, ਸਬਸਿਡਰੀ ਦੇ ਨਾਲ ਜਰਨਲ ਪ੍ਰੋਪਰ, ਦੋਨਾਂ ਨੂੰ ਫਿਰ ਲੈਦਰ ਅਕਾਊਂਟ ਦੇ ਵਿੱਚ ਤੇ ਦੈਨ ਟ੍ਰਾਇਲ ਬੈਲੈਂਸ ਦੇ ਵਿੱਚ। ਜੇ ਕਲੀਅਰ ਨਹੀਂ ਹੈ ਚੈਪਟਰ ਨਹੀਂ ਹੋਊਗਾ, ਕਿਉਂਕਿ ਇਹ ਮੇਨ ਪਾਰਟ ਹੈ। 90% ਤੁਹਾਡਾ ਕੁਐਸਚਨ ਇਸ ਪਾਰਟ ਤੇ ਡਿਪੈਂਡ ਕਰੂਗਾ ਕਿ ਤੁਸੀਂ ਪਹਿਚਾਣ ਪਾਓ ਕਿ ਜਿਹੜੀ ਐਰਰ ਹੈ ਉਹ 1-sided ਹੈ ਜਾਂ 2-sided ਐਰਰ ਹੈ। ਜੇ ਪਹਿਚਾਣ ਗਏ ਤਾਂ ਕੁਐਸਚਨ ਓਕੇ ਹੈ, ਤੇ ਪਹਿਚਾਨਣ ਦੇ ਲਈ ਜਰਨਲ, ਲੈਜ਼ਰ, ਟ੍ਰਾਇਲ, ਸਬਸਿਡਰੀ ਪਰਫੈਕਟ ਹੋਣੇ ਚਾਹੀਦੇ ਹੈ। ਤਾਂ ਅਸੀਂ ਸਭ ਤੋਂ ਪਹਿਲਾਂ ਪਹਿਚਾਨਾਂਗੇ ਬੇਟੇ ਵੀ ਇਹ ਐਰਰ 1-sided ਹੈ ਕਿ 2-sided ਹੈ। ਤਾਂ 1-sided ਐਰਰ ਉਹ ਹੁੰਦੀ ਹੈ ਜਿਨ੍ਹਾਂ ਦੀ ਵਜ੍ਹਾ ਨਾਲ ਟ੍ਰਾਇਲ ਬੈਲੈਂਸ ਅਫੈਕਟ ਹੋਵੇ, ਅਤੇ 2-sided ਐਰਰ ਉਹ ਹੁੰਦੀ ਹੈ ਜਿਨ੍ਹਾਂ ਦੀ ਵਜ੍ਹਾ ਨਾਲ ਟ੍ਰਾਇਲ ਬੈਲੈਂਸ ਅਫੈਕਟ ਨਹੀਂ ਹੁੰਦਾ। ਥਰਡ ਪਾਰਟ ਸਟਾਰਟ ਕਰਨ ਲੱਗੇ ਹਾਂ ਚੈਪਟਰ ਦਾ, ਅਤੇ ਥਰਡ ਪਾਰਟ ਹੈ ਕਿ ਸੈਕਿੰਡ ਪਾਰਟ ਦੇ ਵਿੱਚ ਤੁਸੀਂ ਜਿਹੜੀ ਸਟੇਟਮੈਂਟ ਪੜ੍ਹੀ ਅਤੇ ਪਹਿਚਾਣ ਲਿਆ ਕਿ ਇਹ ਐਰਰ 1-sided ਹੈ ਕਿ 2-sided, ਹੁਣ ਉਹਦਾ ਆਪਾਂ ਟ੍ਰੀਟਮੈਂਟ ਕਰਨਾ ਹੈ। ਇਹਨੂੰ ਆਪਾਂ ਥਰਡ ਪਾਰਟ ਬੋਲਾਂਗੇ। ਐਸ ਕੰਪੇਅਰ ਟੂ ਸੈਕਿੰਡ ਪਾਰਟ ਇਹ ਬਹੁਤ ਈਜ਼ੀ ਹੈ ਜੇ ਤੁਹਾਡੇ ਬੇਸਿਕ ਕਲੀਅਰ ਹੈ ਤਾਂ। ਤਾਂ ਮੇਨ ਪਾਰਟ ਤਾਂ ਸੈਕਿੰਡ ਹੀ ਹੈ ਬੇਟੇ ਕਿ ਪਹਿਚਾਨਣਾ ਕਿ ਐਰਰ 1-sided ਹੈ ਕਿ 2-sided ਹੈ। ਆਓ ਟ੍ਰੀਟਮੈਂਟ ਕਰੀਏ। ਜੇ ਤੁਸੀਂ ਸਟੇਟਮੈਂਟ ਪੜ੍ਹ ਕੇ, ਐਰਰ ਪੜ੍ਹ ਕੇ ਇਹ ਪਹਿਚਾਨ ਲਿਆ ਕਿ ਤੁਹਾਡੀ ਐਰਰ 2-sided ਹੈ, ਤਾਂ ਤੁਹਾਡਾ ਆਂਸਰ ਹਮੇਸ਼ਾ ਜਰਨਲ ਦੀ ਐਂਟਰੀ ਹੋਏਗੀ ਵਿਦਆਊਟ ਸਸਪੈਂਸ ਅਕਾਊਂਟ। ਜੇ ਤੁਸੀਂ ਇਹ ਪਹਿਚਾਨ ਲਿਆ ਕਿ ਤੁਹਾਡੀ ਐਰਰ 2-sided ਹੈ, ਤਾਂ ਤੁਹਾਡਾ ਆਂਸਰ ਹਮੇਸ਼ਾ ਜਰਨਲ ਦੀ ਐਂਟਰੀ ਹੋਏਗੀ ਵਿਦਆਊਟ ਸਸਪੈਂਸ ਅਕਾਊਂਟ। ਤੇ ਜੇ ਤੁਸੀਂ ਇਹ ਪਹਿਚਾਨਿਆ ਕਿ ਤੁਹਾਡੀ ਐਰਰ 1-sided ਹੈ, ਫਿਰ ਦੋ ਆਪਸ਼ਨ ਹੋ ਸਕਦੇ ਆ। ਆਪਸ਼ਨ ਨੰਬਰ 1, ਸਸਪੈਂਸ ਅਕਾਊਂਟ ਯੂਜ਼ ਹੋਇਆ। ਜੇ ਸਸਪੈਂਸ ਅਕਾਊਂਟ ਯੂਜ਼ ਹੋਇਆ ਤਾਂ ਤੁਹਾਡਾ ਆਂਸਰ ਹਮੇਸ਼ਾ ਜਰਨਲ ਦੀ ਐਂਟਰੀ ਹੋਏਗਾ ਵਿਦ ਸਸਪੈਂਸ ਅਕਾਊਂਟ। ਰਿਪੀਟ ਕਰ ਰਹੇ ਹਾਂ, ਜੇ ਤੁਸੀਂ ਪਹਿਚਾਨ ਲਿਆ ਕਿ ਸਾਡੀ ਐਰਰ 1-sided ਹੈ, ਤਾਂ ਉਹ ਚ ਅੱਗੇ ਦੋ ਆਪਸ਼ਨ ਹੋਣਗੇ। ਆਪਸ਼ਨ 1, ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਸਸਪੈਂਸ ਅਕਾਊਂਟ ਯੂਜ਼ ਕੀਤਾ ਗਿਆ। ਹੁਣ ਸਰ ਇਹ ਕੀ ਹੈ ਦੱਸਣਾ, ਵੇਟ ਕਰੋ। ਜੇ ਤੁਸੀਂ ਆਪਸ਼ਨ 1 ਚ ਗਏ ਤੇ ਸਸਪੈਂਸ ਅਕਾਊਂਟ ਯੂਜ਼ ਕੀਤਾ ਤਾਂ ਤੁਹਾਡਾ ਆਂਸਰ ਹਮੇਸ਼ਾ ਜਰਨਲ ਦੀ ਐਂਟਰੀ ਹੋਊਗਾ ਵਿਦ ਸਸਪੈਂਸ ਅਕਾਊਂਟ। ਤੇ ਜੇ ਤੁਹਾਡੀ ਐਰਰ 1-sided ਹੈ ਤੇ ਤੁਸੀਂ ਆਪਸ਼ਨ ਨੰਬਰ 2 ਚ ਗਿਓ, ਤੇ ਆਪਸ਼ਨ ਨੰਬਰ 2 ਕੀ ਹੈ, ਸਸਪੈਂਸ ਅਕਾਊਂਟ ਯੂਜ਼ ਨਹੀਂ ਹੋਇਆ, ਸਸਪੈਂਸ ਅਕਾਊਂਟ ਯੂਜ਼ ਨਹੀਂ ਹੋਇਆ, ਤਾਂ ਤੁਹਾਡਾ ਆਂਸਰ ਜਾਂ ਤਾਂ ਤੁਸੀਂ ਕੋਈ ਸਟੇਟਮੈਂਟ ਦੇ ਕੇ ਤੇ ਜਾਂ ਕਿਸੇ ਅਕਾਊਂਟ ਦੀ ਅਕਾਊਂਟ ਦਾ ਸ਼ੋਰਟ ਇੱਕ ਐਕਸਟ੍ਰੈਕਟ ਬਣਾ ਕੇ ਆਪਦਾ ਆਂਸਰ ਦੇਵੋਗੇ ਵੀ ਆਹ ਮੇਰੀ ਮਿਸਟੇਕ ਹੋਈ ਹੈ ਜੀ, ਸਰ ਸਮਝ ਨਹੀਂ ਆਈ ਜੀ। ਆਓ ਸਮਝੀਏ ਦੋਨੋਂ ਆਪਸ਼ਨਸ ਨੂੰ, ਦੋਨੋਂ ਤਰ੍ਹਾਂ ਦੀ ਮਿਸਟੇਕਸ ਦੇ ਟ੍ਰੀਟਮੈਂਟ ਨੂੰ। ਤਾਂ ਪਹਿਲਾਂ ਆਪਾਂ ਚੱਲਦੇ ਹਾਂ 1-sided ਐਰਰ। ਤਾਂ 1-sided ਐਰਰ ਕਿਹੜੀ ਹੋਊਗੀ, ਇੱਧਰ ਧਿਆਨ ਦਿਓਗੇ
ਕਿ ਜਰਨਲ ਦੀ ਐਂਟਰੀ ਪਾਈ ਜਰਨਲ ਤੋਂ ਲੈਦਰਾਂ 'ਚ ਅਤੇ ਲੈਦਰਾਂ 'ਚੋਂ ਟਰਾਇਲ ਤਾਂ ਜਦੋਂ ਮੈਂ ਲੈਦਰ ਦੇ ਵਿੱਚ ਐਂਟਰੀ ਪਾਉਣ ਲੱਗਿਆ ਤਾਂ ਮੇਰੇ ਕੋਲੋਂ 5000 ਦੀ ਥਾਂ 'ਤੇ 3000 ਲਿਖਿਆ ਗਿਆ ਅਤੇ ਇੱਥੇ ਵੀ 3000 ਆ ਗਿਆ ਬੇਟੇ ਕਿ ਮੇਰਾ ਟਰਾਇਲ ਮਿਸਮੈਚ ਹੋ ਗਿਆ। ਜਦੋਂ ਟਰਾਇਲ ਮਿਸਮੈਚ ਹੋ ਗਿਆ ਤਾਂ ਮੈਨੂੰ ਪਤਾ ਲੱਗ ਗਿਆ ਵੀ ਐਰਰ ਕਿਹੜੀ ਹੈ, ਵਨ ਸਾਈਡ। ਹੁਣ ਜਦੋਂ ਵਨ ਸਾਈਡਡ ਐਰਰ ਹੈ ਤਾਂ ਦੋ ਆਪਸ਼ਨ ਹੁੰਦੇ ਆ ਪੁੱਤਰੋ। ਇੱਕ ਆਪਸ਼ਨ ਸਸਪੈਂਸ ਅਕਾਊਂਟ ਯੂਜ਼ ਕੀਤਾ ਜਾਵੇ ਅਤੇ ਦੂਜਾ ਆਪਸ਼ਨ ਸਸਪੈਂਸ ਅਕਾਊਂਟ ਨਾ ਯੂਜ਼ ਕੀਤਾ ਜਾਵੇ। ਇਸ ਚੈਪਟਰ ਦੇ ਵਿੱਚ ਜਦੋਂ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਵਨ ਸਾਈਡਡ ਐਰਰ ਹੈ ਤਾਂ ਦੋ ਆਪਸ਼ਨ ਹੁੰਦੇ ਹੈ। ਇੱਕ ਆਪਸ਼ਨ ਹੈ ਸਸਪੈਂਸ ਅਕਾਊਂਟ ਯੂਜ਼ ਕਰ ਲਿਆ ਗਿਆ ਅਤੇ ਦੂਜਾ ਆਪਸ਼ਨ ਹੈ ਸਸਪੈਂਸ ਅਕਾਊਂਟ ਹਜੇ ਯੂਜ਼ ਨਹੀਂ ਕੀਤਾ। ਆਓ ਆਪਸ਼ਨ ਨੰਬਰ 1 'ਚ ਚੱਲੀਏ, ਮਤਲਬ ਕਿ ਸਸਪੈਂਸ ਅਕਾਊਂਟ ਯੂਜ਼ ਕੀਤਾ ਗਿਆ। ਹੁਣ ਸਰ ਇਹ ਕੀ ਹੈ ਤਾਂ ਸੁਣ, ਸਾਡਾ ਟਰਾਇਲ ਬੈਲੈਂਸ ਮਿਸਮੈਚ ਹੈ। ਜੋ ਟਰਾਇਲ ਬੈਲੈਂਸ ਮਿਸਮੈਚ ਹੈ ਤਾਂ ਨਾ ਟ੍ਰੇਡਿੰਗ ਬਣਾ ਸਕੀਏ, ਨਾ ਪੀ ਐਨ ਐਲ ਬਣਾ ਸਕੀਏ, ਨਾ ਬੈਲੈਂਸ ਸ਼ੀਟ ਬਣਾ ਸਕੀਏ, ਸਾਨੂੰ ਪ੍ਰੋਬਲਮ ਆਊਗੀ। ਤਾਂ ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਇੱਕ ਵਾਰੀ ਟ੍ਰੇਡਿੰਗ ਪੀ ਐਨ ਐਲ ਅਤੇ ਫਾਈਨਲ ਅਕਾਊਂਟ ਬਣਾ ਲਈਏ ਤਾਂ ਸਾਡੇ ਕੋਲ ਇੱਕ ਆਪਸ਼ਨ ਹੁੰਦਾ। ਆਪਸ਼ਨ ਕੀ ਹੁੰਦਾ? ਇੱਕ ਇਮੈਜਿਨਰੀ ਅਕਾਊਂਟ ਦਾ ਯੂਜ ਕੀਤਾ ਜਾਂਦਾ ਹੈ ਜਿਹਦਾ ਨਾਮ ਹੈ ਸਸਪੈਂਸ ਅਕਾਊਂਟ। ਤੇ ਇਸ ਇਮੈਜਨਰੀ ਅਕਾਊਂਟ ਦਾ ਯੂਜ ਕਰਕੇ ਇੱਕ ਵਾਰੀ ਟ੍ਰਾਇਲ ਬੈਲੈਂਸ ਨੂੰ ਮੈਚ ਕਰ ਲਿਆ ਜਾਂਦਾ ਤਾਂ ਸਾਡਾ ਟ੍ਰਾਇਲ ਬੈਲੈਂਸ 2000 ਰੁਪੀਜ਼ ਕ੍ਰੈਡਿਟ ਲੈਸ ਸੀ ਬੇਟੇ। ਡੈਬਿਟ ਅਮਾਊਂਟ ਜ਼ਿਆਦਾ ਸੀ ਟ੍ਰਾਇਲ ਬੈਲੈਂਸ ਦੇ ਵਿੱਚ, ਤਾਂ ਅਸੀਂ ਇੱਕ ਇਮੈਜਨਰੀ ਅਕਾਊਂਟ ਦਾ ਯੂਜ ਕੀਤਾ ਜਿਹਦਾ ਨਾਮ ਸਸਪੈਂਸ ਅਕਾਊਂਟ ਹੈ ਤੇ ਟ੍ਰਾਇਲ ਬੈਲੈਂਸ ਨੂੰ ਇੱਕ ਵਾਰੀ ਮੈਚ ਕਰ ਲਿਆ। ਜਦੋਂ ਟ੍ਰਾਇਲ ਬੈਲੈਂਸ ਮੈਚ ਹੋ ਗਿਆ ਅਸੀਂ ਟ੍ਰੇਡਿੰਗ ਅਕਾਊਂਟ ਪੀ ਐਨ ਐਲ ਅਕਾਊਂਟ ਤੇ ਬੈਲੈਂਸ ਸ਼ੀਟ ਪ੍ਰਪੇਅਰ ਕਰ ਲਾਂਗੇ। ਸਰ ਕੀ ਐਰਰ ਰੈਕਟੀਫਾਈ ਹੋਊਗੀ? ਨਾ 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 ਨਾ, ਐਰਰ ਹਜੇ ਰੈਕਟੀਫਾਈ ਨਹੀਂ ਹੋਈ। ਤੁਸੀਂ ਸਸਪੈਂਸ ਅਕਾਊਂਟ ਨੂੰ ਯੂਜ ਕੀਤਾ, ਜਾਂ ਤਾਂ ਇਹਦਾ ਡੈਬਿਟ ਬੈਲੈਂਸ ਯੂਜ ਕਰੋਗੇ ਜਾਂ ਕ੍ਰੈਡਿਟ ਬੈਲੈਂਸ। ਆਪਣੀ ਇਸ ਐਗਜ਼ਾਮਪਲ ਦੇ ਵਿੱਚ ਸਸਪੈਂਸ ਅਕਾਊਂਟ ਦਾ ਕ੍ਰੈਡਿਟ ਬੈਲੈਂਸ ਯੂਜ ਕਰ ਲਿਆ ਗਿਆ। ਹੁਣ ਜਦੋਂ ਇੱਥੋਂ ਫਾਈਨਲ ਅਕਾਊਂਟ ਬਣਾਓਗੇ ਤਾਂ ਸਸਪੈਂਸ ਅਕਾਊਂਟ ਹਮੇਸ਼ਾ ਬੈਲੈਂਸ ਸ਼ੀਟ ਦੇ ਵਿੱਚ ਜਾਂਦਾ ਹੈ। ਜੇ ਇਹਦਾ ਕ੍ਰੈਡਿਟ ਬੈਲੈਂਸ ਤੁਸੀਂ ਯੂਜ ਕੀਤਾ ਤਾਂ ਬੈਲੈਂਸ ਸ਼ੀਟ ਦੀ ਲਾਇਬਿਲਿਟੀ ਸਾਈਡ, ਤੇ ਜੇ ਇਹਦਾ ਡੈਬਿਟ ਬੈਲੈਂਸ ਤੁਸੀਂ ਯੂਜ ਕੀਤਾ ਤਾਂ ਬੈਲੈਂਸ ਸ਼ੀਟ ਦੀ ਐਸਟ ਵਾਲੀ ਸਾਈਡ ਜਾਊਗਾ ਤੇ ਬੋਲੀ ਜਾਊਗਾ। ਬੈਲੈਂਸ ਸ਼ੀਟ ਦੇ ਵਿੱਚ ਬੋਲੀ ਜਾਊਗਾ ਕਿ ਮੈਂ ਸਸਪੈਂਸ ਪਿਆ, ਤੁਹਾਡੀ ਐਰਰ ਹੈ ਕੋਈ, ਉਹਨੂੰ ਰੈਕਟੀਫਾਈ ਕਰੋ। ਤਾਂ ਜਦੋਂ ਸਮਾਂ ਲੱਗਦਾ ਅਸੀਂ ਫਿਰ ਉਸ ਐਰਰ ਨੂੰ ਰੈਕਟੀਫਾਈ ਕਰਦੇ ਹਾਂ। ਉਹ ਕਿਵੇਂ ਕਰਦੇ ਹਾਂ? ਇਸੇ ਨੂੰ ਤਾਂ ਆਪਸ਼ਨ ਨੰਬਰ 1 ਬੋਲਿਆ ਜਾਂਦਾ। ਤਾਂ ਹੁਣ ਇੱਥੇ ਦੇਖੋ ਸਾਡੀ ਐਰਰ ਕੀ ਹੋ ਗਈ। ਸਾਡਾ ਸੇਲ ਅਕਾਊਂਟ ਕ੍ਰੈਡਿਟ ਹੋਣਾ ਸੀ 5000 ਰੁਪੀਜ਼, ਅਸੀਂ ਕੀਤਾ 3000 ਰੁਪੀਜ਼, ਤਾਂ ਸੇਲ ਅਕਾਊਂਟ ਘੱਟ ਕ੍ਰੈਡਿਟ ਹੋਇਆ 2000 ਰੁਪੀਜ਼। ਇਹ ਸਾਡੀ ਮਿਸਟੇਕ ਸੀ, ਮੈਂ ਮਿਸਟੇਕ ਸਹੀ ਕਰੂੰਗਾ। ਸੇਲ ਅਕਾਊਂਟ ਕ੍ਰੈਡਿਟ ਕਰਤਾ 2000 ਰੁਪੀਜ਼ ਬੇਟੇ, ਮੇਰੀ ਮਿਸਟੇਕ ਓਕੇ ਹੋ ਗਈ, ਡਨ ਹੈ। ਬਟ ਸਾਡਾ ਸਸਪੈਂਸ ਅਕਾਊਂਟ ਜਿਹੜਾ ਬੋਲੀ ਜਾਂਦਾ ਹੈ ਬੈਲੈਂਸ ਸ਼ੀਟ 'ਚ ਪਿਆ, ਕਿਹੜਾ ਬੈਲੈਂਸ ਬੋਲੀ ਜਾਂਦਾ? ਕ੍ਰੈਡਿਟ। ਤਾਂ ਜੇ ਇਸ ਸਸਪੈਂਸ ਅਕਾਊਂਟ ਨੂੰ ਖਤਮ ਕਰਨਾ ਹੈ ਤੇ ਤਾਂ ਹੀ ਤਾਂ ਸਾਡੀ ਐਰਰ ਰੈਕਟੀਫਾਈ ਹੋਊਗੀ। ਤਾਂ ਇੱਥੇ ਇਹਨੂੰ ਡੈਬਿਟ ਕਰਨਾ ਪਊਗਾ। ਤਾਂ ਸਸਪੈਂਸ ਅਕਾਊਂਟ ਡੈਬਿਟ 2000 ਰੁਪੀਜ਼, ਤਾਂ ਬੈਲੈਂਸ ਸ਼ੀਟ ਦੇ ਵਿੱਚ ਪਿਆ ਹੋਇਆ ਸਸਪੈਂਸ ਅਕਾਊਂਟ ਖਤਮ ਹੋ ਗਿਆ ਤੇ ਇਹ ਸਾਡਾ ਆਂਸਰ ਹੋਊਗਾ। ਰਿਪੀਟ ਕਰਦਾ, ਮੇਨ ਕੰਮ ਕੀ ਹੈ ਇਸ ਚੈਪਟਰ ਦੇ ਵਿੱਚ? ਐਰਰ ਪੜ੍ਹ ਕੇ ਦੇਖਣਾ ਵੀ ਵਨ ਸਾਈਡਡ ਹੈ ਕਿ ਟੂ ਸਾਈਡਡ। ਜੇ ਹੋਈ ਵਨ ਸਾਈਡਡ ਤੇ ਫਿਰ ਦੇਖਣਾ ਵੀ ਆਪਸ਼ਨ 1 ਹੈ ਕਿ ਆਪਸ਼ਨ 2। ਜੇ ਆਪਸ਼ਨ 1 ਹੈ ਤਾਂ ਉਹਦਾ ਮਤਲਬ ਕੀ ਹੈ ਕਿ ਸਸਪੈਂਸ ਅਕਾਊਂਟ ਦਾ ਯੂਜ ਕਰਕੇ
एक बार ट्रायल बैलेंस करके फाइनल अकाउंट प्रिपेयर कर ले गए तो साडा सस्पेंस बोली जाता है। हुण जे साडे कोले ओह एरर आउंदी है तो सानू सस्पेंस खत्म करके आपकी गलती सुधारनी पऊगी। इत्थे साडी गलती की सी कि सेल अकाउंट 2000 लैस क्रैडिट किया होया सी, इह साडी गलती सी, असी उहनू 2000 होर क्रैडिट करके साडी गलती सुधार ली। हुण जिहड़ा सस्पेंस अकाउंट बोली जांदा है उहनू चुप कराउण लई असी सस्पेंस नू डेबिट करता, तां वन साइडेड एरर च जदों सस्पेंस अकाउंट का यूज किया जाता है तो साडा आंसर हमेशा जनरल दी एंट्री होगा विद सस्पेंस अकाउंट। यह पहला ट्रीटमेंट है बेटे वन साइडेड एरर च ऑप्शन नंबर वन। हुण बच्चा इत्थे पुछदा भी सानू किवें पता लगू जी कि ऑप्शन वन है कि टू। जे तो एग्जामिनर ने थोनू दस्या है कि ऑप्शन वन है कि टू तो वह भी मनांगे, तो जे एग्जामिनर ने नहीं दस्या तो ऑप्शन वन च चलांगे। ये मन के चलांगे कि सस्पेंस अकाउंट खोल लिया गया, ठीक है, तो फिर असी सस्पेंस अकाउंट में बंद करते हुए आपकी गलती है पुत्र रैक्टिफाई कर लेंगे, सुधार लेंगे। हुण चलते हैं जे साडी वन साइडेड एरर है सेम केस के विच कि साडा ट्रायल है जिहड़ा वह मिसमैच होया पिया पर सस्पेंस अकाउंट है जिहड़ा वह नहीं खुलिया। हुण इहदा की मतलब है? इहदा मतलब यह है बेटे कि असी मिसटेक ट्रायल बैलेंस नूं मैच करन तों पहलां फाइनल अकाउंट नूं बनाउण तों पहलां ही रैक्टीफाई कर रहे हैं। असी हजे ट्रायल बैलेंस मैच कीता ही नहीं, वह मिसमैच पिया, ना ट्रेडिंग बनाया, ना पीएनएल बनाया, ना बैलेंस शीट बनाई, सस्पेंस का अकाउंट का यूज होया ही नहीं। ट्रायल बैलेंस नूं मैच करन तों पहलां ही असी आपकी गलती नूं सुधारांगे, एरर नूं रैक्टीफाई करांगे, इहनूं बोलांगे वन साइडेड दे विच ऑप्शन नंबर टू। हुण इसे एग्जाम्पल दे विच मान लो ऑप्शन नंबर टू च जाना है तां मतलब सस्पेंस अकाउंट नहीं खुल्लिया, गलती सानूं पता लग गई। की गलती है? कि साडा सेल अकाउंट 2000 रुपीज लैस क्रैडिट होया है, तो इस केस दे विच ऑप्शन नंबर टू च साडा आंसर की होगा पुत्त? असी सेल अकाउंट का लैदर बना के उहदे क्रैडिट वाले पासे इत्थे मिसटेक लिखांगे भी आ गलती हो गई सी जी, ते गलती होने तो बाद इत्थे 2000 रुपीज शो करांगे पुत्त एग्जामिनर। यह है साडा आंसर ऑप्शन नंबर टू च। सर की करता तो सुनो, तुसी एरर पढ़ी, एरर पढ़ के यह पता ला लिया कि वन साइडर है, थोड़े एग्जामिनर ने थोनू किया भी सस्पेंस अकाउंट यूज नहीं करना, ट्रायल बैलेंस हजे कंप्लीट नहीं किया, फाइनल अकाउंट हजे नहीं बनाए। की मतलब है भई? इहदा मतलब है हजे तक सस्पेंस अकाउंट यूज नहीं किया गया, ट्रायल बैलेंस नूं मैच करन तों पहलां ही गलती भालनी है ते उहनूं रैक्टीफाई करना है। असी गलती भाली कि साडा सेल दा लैदर 2000 लैस लिखिया गया क्रैडिट, ते असी एग्जामिनर नूं दिखाता भी आ देखो जी आ गलती हो गई सी सर, इस गलती करके 2000 सेल दा लैदर घट करया गया सी क्रैडिट, हुण मैं करता जी, लो जी गलती सुधारती। यह है थोड़ा आंसर, ठीक है। तो ऑप्शन नंबर टू कोई सस्पेंस अकाउंट यूज नहीं किया, असी इस ऑप्शन दे विच बेटे असी किसी लैदर अकाउंट का एक्सट्रैक्ट बना देंगे जां असी कोई स्टेटमेंट दे के एग्जामिनर नूं दिखा देंगे भी आ देखो जी आ गलती होगी ते हुण मैनूं सेल अकाउंट 2000 क्रैडिट करना पऊगा, साडा आंसर आ गया। रिपीट करदे आं, पार्ट नंबर टू दे विच असी पहचान लिया कि एरर वन साइडड है कि टू साइडड। जे एरर वन साइडड है तो उहदे दो ट्रीटमेंट हो सकते हैं, ऑप्शन नंबर वन सस्पेंस अकाउंट यूज किया गया, ऑप्शन नंबर टू सस्पेंस अकाउंट यूज नहीं किया गया। ऑप्शन नंबर वन जे सस्पेंस अकाउंट यूज किया गया साडा आंसर हमेशा जनरल दी एंट्री होगा, असी आपकी गलती सुधारांगे जो कीती,
ਤੇ ਸਸਪੈਂਸ ਅਕਾਊਂਟ ਨੂੰ ਅਸੀਂ ਕਲੋਜ਼ ਕਰਾਂਗੇ, ਬੰਦ ਕਰਾਂਗੇ ਪੁੱਤ। ਮਤਲਬ ਆਪਸ਼ਨ ਨੰਬਰ 1 ਚ ਅਸੀਂ ਸਸਪੈਂਸ ਅਕਾਊਂਟ ਯੂਜ਼ ਕਰ ਲਿਆ, ਇਹ ਮੰਨ ਕੇ ਚੱਲਦੇ ਹਾਂ, ਤੇ ਸਸਪੈਂਸ ਅਕਾਊਂਟ ਨੂੰ ਬੰਦ ਕਰਦੇ ਹੋਏ ਆਪਦੀ ਗਲਤੀ ਸੁਧਾਰਾਂਗੇ। ਆਪਸ਼ਨ ਨੰਬਰ 2 ਚ ਜੇ ਅਸੀਂ ਇਹ ਪਹਿਚਾਨਿਆ ਕਿ ਐਰਰ ਵਨ ਸਾਈਡਡ ਹੈ, ਤੇ ਆਪਸ਼ਨ ਨੰਬਰ 2 ਕੀ ਹੈ, ਹਜੇ ਸਸਪੈਂਸ ਅਕਾਊਂਟ ਯੂਜ਼ ਨਹੀਂ ਕੀਤਾ ਗਿਆ, ਤਾਂ ਅਸੀਂ ਕਿਸੇ ਲੈਟਰ ਦਾ ਐਕਸਪੈਕਟ ਬਣਾ ਕੇ ਜਾਂ ਸਟੇਟਮੈਂਟ ਦੇ ਥਰੂ ਐਗਜ਼ਾਮੀਨਰ ਨੂੰ ਦੱਸ ਦਿਆਂਗੇ ਵੀ ਆਹ ਗਲਤੀ ਹੋ ਗਈ ਸੀ ਜੀ, ਹੁਣ ਅਸੀਂ ਸੇਲ ਅਕਾਊਂਟ ਕ੍ਰੈਡਿਟ ਕਰਨ ਲੱਗੇ ਹਾਂ ਜੀ 2000, ਤੇ ਸਾਡੀ ਗਲਤੀ ਰੈਕਟੀਫਾਈ ਹੋ ਜੂਗੀ। ਇਹ ਆਪਾਂ ਟ੍ਰੀਟਮੈਂਟ ਕੀਤਾ ਪੁੱਤ ਵਨ ਸਾਈਡਡ ਐਰਰ ਦਾ। ਆਓ ਚੱਲੀਏ 2-sided ਐਰਰ 'ਚ। ਤਾਂ 2-sided ਐਰਰ ਕਿਹੜੀ ਹੁੰਦੀ ਹੈ, ਸਾਡਾ ਟ੍ਰਾਇਲ ਮਿਸਮੈਚ ਨਹੀਂ ਹੋਇਆ, ਠੀਕ ਹੈ, ਟ੍ਰਾਇਲ ਮਿਸਮੈਚ ਨਹੀਂ ਹੋਇਆ। ਇਸ ਕੁਐਸਚਨ ਦੇ ਵਿੱਚ ਅਸੀਂ ਇਹ ਦੇਖਿਆ ਸੀ ਕਿ ਸਾਥੋਂ 5000 ਦੀ ਥਾਂ ਤੇ 5 lakh ਰੁਪੀਸ ਲਿਖਿਆ ਗਿਆ, ਠੀਕ ਹੈ, 5000 ਦੀ ਥਾਂ ਤੇ ਵੀ 5 lakh ਲਿਖਿਆ ਗਿਆ, ਇੱਥੇ ਵੀ 5 lakh ਲਿਖਿਆ ਗਿਆ। ਤਾਂ ਸਾਡੇ ਲੈਦਰ ਦੇ ਵਿੱਚ ਕੈਸ਼ ਅਕਾਊਂਟ ਡੈਬਿਟ ਹੋਇਆ 5 lakh, ਤੇ ਸੇਲ ਅਕਾਊਂਟ ਕ੍ਰੈਡਿਟ ਹੋਇਆ 5 lakh, ਠੀਕ ਹੈ, ਤਾਂ ਸਾਡਾ ਟ੍ਰਾਇਲ ਮੈਚ ਹੋ ਗਿਆ, ਇਹ ਹੋ ਗਈ 2-sided। ਹੁਣ ਗਲਤੀ ਤਾਂ ਹੋਈ ਹੈ ਨਾ, ਗਲਤੀ ਕੀ ਹੋਈ ਹੈ ਕਿ ਕੈਸ਼ ਅਕਾਊਂਟ ਡੈਬਿਟ ਕਰਨਾ ਸੀ, ਅਸੀਂ ਸਿਰਫ 5000 ਰੁਪੀਜ਼ ਕਰੀ ਬੈਠੇ ਹਾਂ 5 lakh, ਸੇਲ ਅਕਾਊਂਟ ਕ੍ਰੈਡਿਟ ਕਰਨਾ ਸੀ ਸਿਰਫ 5000 ਰੁਪੀਜ਼ ਕਰੀ ਬੈਠੇ ਹਾਂ 5 lakh, ਤਾਂ ਗਲਤੀ ਕੀ ਹੋਈ ਹੈ, ਕੈਸ਼ ਅਕਾਊਂਟ ਵੱਧ ਡੈਬਿਟ ਹੋ ਗਿਆ ਕਿੰਨਾ 4,95,000, ਤੇ ਸੇਲ ਅਕਾਊਂਟ ਵੱਧ ਕ੍ਰੈਡਿਟ ਹੋ ਗਿਆ ਕਿੰਨਾ 4,95,000। ਤਾਂ ਹੁਣ ਅਸੀਂ ਇਹ ਗਲਤੀ ਸੁਧਾਰਨੀ ਹੈ, ਤੇ ਮੈਂ ਤੁਹਾਨੂੰ ਕੀ ਸਿਖਾਇਆ ਵੀ ਜੇ ਤੁਸੀਂ ਭਾਲ ਲਈ ਕਿ ਐਰਰ 2-sided ਹੈ, ਤਾਂ ਤੁਹਾਡਾ ਆਂਸਰ ਹਮੇਸ਼ਾ ਜਰਨਲ ਦੀ ਐਂਟਰੀ ਹੋਊਗਾ ਵਿਦਆਊਟ ਸਸਪੈਂਸ ਅਕਾਊਂਟ। ਸਸਪੈਂਸ ਅਕਾਊਂਟ ਯੂਜ਼ ਨਹੀਂ ਹੋਇਆ, ਟ੍ਰਾਇਲ ਮਿਸਮੈਚ ਹੋਇਆ ਹੀ ਨਹੀਂ। ਤਾਂ ਇੱਥੇ 2-sided ਐਰਰ ਦੇ ਵਿੱਚ ਹਮੇਸ਼ਾ ਜਰਨਲ ਦੀ ਐਂਟਰੀ ਪਊਗੀ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਬੇਟੇ, ਤੁਹਾਡੀ ਮਰਜ਼ੀ ਹੈ ਤੁਸੀਂ ਕਿਵੇਂ ਪ੍ਰੋਸੈਸ ਕਰਨਾ ਹੈ। ਅਸੀਂ ਕੀ ਕਰਦੇ ਹੁੰਦੇ ਹਾਂ, ਅਸੀਂ ਪਹਿਲਾਂ ਜਿਹੜੀ ਰਾਈਟ ਐਂਟਰੀ ਹੈ ਕਰੈਕਟ ਉਹ ਦੇਖ ਲੈਂਦੇ ਹਾਂ ਵੀ ਕੀ ਪੈਣੀ ਚਾਹੀਦੀ ਸੀ, ਫਿਰ ਅਸੀਂ ਦੇਖਦੇ ਇਨਕਰੈਕਟ ਕੀ ਪਾਤੀ, ਠੀਕ ਹੈ, ਤੇ ਫਿਰ ਜਿਹੜੀ ਇਨਕਰੈਕਟ ਹੈ ਇਹਦੇ ਨਾਲ ਜੋੜ ਕੇ ਐਂਟਰੀ ਪੈਂਦੀ ਹੈ ਜਿਹਨੂੰ ਰਿਫਾਈਨ ਐਂਟਰੀ ਬੋਲਿਆ, ਠੀਕ ਹੈ। ਤਾਂ ਆਪਾਂ ਇਸ ਕੇਸ 'ਚ ਦੇਖਦੇ ਹਾਂ, ਦੇਖੋ ਕੀ ਹੋਣਾ ਚਾਹੀਦਾ ਸੀ ਕਿ ਕੈਸ਼ ਅਕਾਊਂਟ ਡੈਬਿਟ ਹੋਣਾ ਚਾਹੀਦਾ ਸੀ 5000, ਤੇ ਸੇਲ ਅਕਾਊਂਟ ਕ੍ਰੈਡਿਟ ਹੋਣਾ ਚਾਹੀਦਾ ਸੀ 5000। ਅਸੀਂ ਗਲਤੀ ਕੀ ਕਰਤੀ, ਅਸੀਂ ਕੈਸ਼ ਅਕਾਊਂਟ ਡੈਬਿਟ ਕਰਤਾ 5 lakh, ਤੇ ਸੇਲ ਅਕਾਊਂਟ ਕ੍ਰੈਡਿਟ ਕਰਤਾ 5 lakh, ਠੀਕ ਹੈ। ਤਾਂ ਪਾਉਣੀ ਸੀ ਐਂਟਰੀ ਆ ਪਾਤੀ ਆ। ਹੁਣ ਅਸੀਂ ਕੀ ਕਰਾਂਗੇ ਬੇਟੇ, ਆ ਐਂਟਰੀ ਤਾਂ ਅਸੀਂ ਪਾਈ ਬੈਠੇ ਹਾਂ, ਇਹਦੇ ਨਾਲ ਇੱਕ ਹੋਰ ਐਂਟਰੀ ਪਾਵਾਂਗੇ ਜਿਹਨੂੰ ਰੈਕਟੀਫਾਈਡ ਐਂਟਰੀ ਬੋਲਿਆ ਜਾਂਦਾ, ਤੇ ਜੋ ਸਾਡਾ ਆਂਸਰ ਹੈ, ਠੀਕ ਹੈ, ਉਸ ਐਂਟਰੀ ਨਾਲ ਜਦੋਂ ਇਸ ਐਂਟਰੀ ਨੂੰ ਮਿਲਾਵਾਂਗੇ ਤਾਂ ਸਾਡੀ ਸਹੀ ਐਂਟਰੀ ਬਣਨੀ ਚਾਹੀਦੀ ਹੈ, ਠੀਕ ਹੈ। ਤਾਂ ਇਸ ਕੇਸ ਦੇ ਵਿੱਚ ਹੋਇਆ ਕੀ, ਕੈਸ਼ ਨੂੰ ਡੈਬਿਟ ਕਰਨਾ ਸੀ 5000, ਕਰਤਾ 5 lakh, ਤਾਂ ਕੈਸ਼ ਡੈਬਿਟ ਹੋਇਆ ਪਿਆ 5 lakh, ਉਹਨੂੰ ਘਟਾਉਣਾ ਹੈ, ਕਿੰਨਾ ਘਟਾਉਣਾ ਹੈ, 4,95,000 ਰੁਪੀਸ, 4,95,000 ਰੁਪੀਸ ਕੈਸ਼ ਨੂੰ ਘਟਾਉਣਾ ਹੈ ਕ੍ਰੈਡਿਟ ਕਰਕੇ। ਤਾਂ ਅਸੀਂ ਇੱਥੇ 2 ਕੈਸ਼ ਅਕਾਊਂਟ ਕ੍ਰੈਡਿਟ ਕਰ ਦਿਆਂਗੇ ਬੇਟੇ 4,95,000 ਰੁਪੀਸ। ਤਾਂ ਆਹ ਤਾਂ ਐਂਟਰੀ ਪਾਉਣੀ ਸੀ, ਆਹ ਐਂਟਰੀ ਪਾਸ ਕੀਤੀ ਹੈ,
कैश अकाउंट डेबिट करता 5 लाख, हुन क्रेडिट करता 4 लाख 95,000, ऑटोमैटिकली रह गया कितना डेबिट 5,000 जो असी चाहते हैं। हुन असी सेल करनी सी क्रेडिट 5,000 करी बैठे हैं 5 लाख, तो हुन असी सेल नू डेबिट कर देंगे बेटे, सेल अकाउंट डेबिट करता 4,95,000, ता आ दोनों एंट्रियां मिला के आ एंट्री बननी चाहिए है, पर ये साडा आंसर नहीं है, आंसर आ एंट्री है। ता रिपीट करदे हैं, जदों तुसी पाली के एरर टू साइडेड है, मतलब साडा ट्रायल मिसमैच नहीं होया, साडा ट्रायल मैच्ड है, ठीक है। चाहे जर्नल च इतने 5 लाख पा दो, चाहे सातों गलती होगी भी असी लैदर च 5 लाख पाता, ठीक है। तो असी कैश अकाउंट में डेबिट करना सी 5,000 करी बैठे हैं 5 लाख, सेल अकाउंट क्रेडिट करना सी 5,000 करी बैठे हैं 5 लाख, तो आसी एंट्री पास कर चुके हैं, ये नाल आ एंट्री होर पास कर देंगे, तो दोनों मिला के वो एंट्री बन जूगी पुत्र, ਉਹ ਫੈਕਟ ਆ ਜੂਗਾ ਜੋ ਫੈਕਟ ਕਰੈਕਟ ਹੈ। ਤਾਂ ਆਹ ਸਾਡਾ ਆਂਸਰ ਹੈ, ਇਹਨੂੰ ਰੈਕਟੀਫਾਈਂਗ ਐਂਟਰੀ ਬੋਲਿਆ ਜਾਂਦਾ ਹੈ, ਇਹ ਟੂ ਸਾਈਡਡ ਐਰਰ ਦਾ ਟ੍ਰੀਟਮੈਂਟ ਹੈ। ਤਾਂ ਇਹ ਆਪਾਂ ਵਨ ਸਾਈਡਡ ਤੇ ਟੂ ਸਾਈਡਡ ਐਰਰ ਦਾ ਟ੍ਰੀਟਮੈਂਟ ਕਰ ਲਿਆ। ਮੈਂ ਕਿਹਾ ਸੀ ਵੀ ਆਪਾਂ ਇਸ ਚੈਪਟਰ ਨੂੰ 4 ਪਾਰਟ ਦੇ ਵਿੱਚ ਖਤਮ ਕਰਾਂਗੇ। ਹੁਣ ਜੇ ਮੈਂ ਸਮਾਂ ਦੱਸਾਂ ਤਾਂ ਇਸ ਟਾਈਮ ਰਾਤ ਦੇ 2:15 ਵੱਜ ਚੁੱਕੇ ਆ ਪੁੱਤ, ਮੈਂ ਇਸ ਟਾਈਮ ਵੀ ਸੈਂਟਰ 'ਚ ਖੜ੍ਹਾ, ਅਤੇ ਹੁਣ ਇਸ ਤੋਂ ਬਾਅਦ ਮੈਨੂੰ ਸਮਾਂ ਦੇਣਾ ਇਸ ਵੀਡੀਓ ਲਈ ਬੜਾ ਔਖਾ ਹੋ ਜੂਗਾ। ਆਪਾਂ ਫਿਰ ਤੋਂ ਇਸ ਚੈਪਟਰ ਦੀ ਇੱਕ ਲੌਂਗ ਵੀਡੀਓ ਬਣਾਵਾਂਗੇ ਪਰਫੈਕਟਲੀ, ਕਿਉਂਕਿ ਇਸ ਚੈਪਟਰ ਨੂੰ ਮੈਂ ਜਸਟ ਸਮਝਾਇਆ, ਇਸ ਚੈਪਟਰ ਨੂੰ ਪ੍ਰੈਕਟਿਸ ਦੀ ਬਹੁਤ ਜ਼ਰੂਰਤ ਹੈ। ਤਾਂ ਆਪਾਂ ਜਿਹੜੀ ਨੈਕਸਟ ਵੀਡੀਓ ਇਸ ਚੈਪਟਰ 'ਚ ਪਾਵਾਂਗੇ ਉਹ ਵਿਦ ਪ੍ਰੈਕਟਿਸ ਪਾਵਾਂਗੇ, ਤਾਂ ਜੋ ਇੱਕ ਬੱਚਾ ਪਰਫੈਕਟ ਹੋ ਸਕੇ ਇਸ ਚੈਪਟਰ ਦੇ ਵਿੱਚ। ਇਸ ਲੈਕਚਰ ਨੂੰ ਮੈਂ ਇੱਥੇ ਹੀ ਐਂਡ ਕਰਦਾ, ਬਹੁਤ ਬਹੁਤ ਧੰਨਵਾਦ, ਗੁੱਡ ਨਾਈਟ।